वाहेगुरु जी का खालसा वाहेगुरु जी की फतेह। मेरा माण मेरा पेन टी वी ते अज्ज तुहाडा स्वागत करदे आ। ते अज्ज एक बहुत ही आपां देख रहे हां वी जिहड़ी पौड़ी हैगी आ, इह लोहे दी बनी पौड़ी हैगी आ। इह इहदी बणतर हैगी आ किहो जी बणतर आ, ते इह साडे मैस्त्री जी ने लखवीर चंद इहनां दा नां आ, उहनां नाल गल्लबात करांगे कि इह जिहड़ी बणतर हैगी आ ते इह किवें इह सारी जिहड़ी पौड़ी दा इह घाट ते घड़ी गई आ, किवें नक्शा आ ते किवें पौड़ी साडी बणी हैगी आ, इह आपां सारी गल्लबात करके इहनां तों जानकारी हासिल करांगे। ते क्योंकि साढ़े पंजाब दे आपां देखदे हैगे वी जिहड़ी कला की घाट नहीं हैगी, कम की घाट नहीं हैगी, कारीगरी की घाट नहीं हैगी, साढ़े चाहे लक्कड़ का कम हो, चाहे अलमीनियम का कम हो, चाहे किसी भी तरीके का कम हो, साढ़े इत्थे जिहड़ी कला की जां कारीगरी की घाट नहीं हैगी। पर जे उहनू सही तरीके नाल आपां जिहड़ा वरतों विच नहीं लैके आउणा, इह साडे जिथे बहुत वड्डे साडे कह सकदे आ वी साडे वास्ते इक बहुत घाट वड्डी घाट आपां कह सकदे हैगे आ। इहनां नाल गल्लबात करांगे क्योंकि बहुत ही खूबसूरत जिहड़ी पौड़ी इह बणी हैगी आ, ते किन्ने फुट आ, किन्ना मटीरियल आ, ते किवें इह सारी बणत बणाई, इह सारी गल्लबात आपां इहनां नाल अंकल होणा करांगे। अंकल जी सति श्री अकाल जी। की हाल चाल है जी? वधिया, आपणा सभ। पहला तो बहुत सानू मुबारक, बड़ी खूबसूरत बड़ी वधिया जिहड़ी पौड़ी बनी हैगी आ। ते इत्थे बैठ जाओ, बैठ के गलबात करदे आपां जी। करंट तां नहीं मारदा जी? ठीक है जी, इधर नूं आ जाओ, इत्थे आ जाओ थोड़ा जिहा लागे जिहा। ते इह जिहड़ी पौड़ी बनी आ टोटल किन्ने फुट की पौड़ी आ, ते किन्ना वेट वगैरह टोटल? ये 11 फुट की पौड़ी आ, इह जानी उपरली जिहड़ी छत आ 11 फुट ते आ। 11 फुट ते आ। ते इह जिहड़ी बणतर आ पूरी गलाई दे विच आ, किवें बणाउणे, किद्दां इह सारा बनाने तुहाडे सामने? स्टैप पहले बना ली दे फुट फुट दे, ढाई फुट जिनी चौड़ी रखनी उस हिसाब नाल। अच्छा जी। ते बाद च फिर ते गलाई तो पैप दे नाल आई जानी घूम के, पैप दे नाल नाल घूम के। पर फिर भी बहुत कारागरी दा काम हैगा वी कित्थों जाके किन्ना मोड़ना, किन्ना मुड़ाई देनी हैगी आ, वो तो फिर देखना पैंदा किधर नूं सूत आउंदा काम। अच्छा जी। हां, ते टोटल किन्नी उचाई किन्नी दस्सा तुसीं? इह 11 फुट ते छत आ, ते 18 फुट का पैप लगा उपर छतरी जी, 18 फुट ते। 18 फुट ते लगी है। टोटल किन्ना मटीरियल है, किन्ने फुट का वजन है टोटल? ये वजन तकरीबन सारा पौड़ी का ये 1.5 क्विंटल के लग गए। 1.5 क्विंटल के लग गए। किन्ने दिन लग जाते जी पौड़ी बनाई हैगी, तो किन्ने दिन की मेहनत है? ये असी तो 3 दिन चाढ़ दी थी। अच्छा जी। तैयार करके 2-3 दिन के बिच बिच। ठीक है जी। वो भी सानू पैप बाद च मोड़ना पैंदा करके टाइम लगता। ਇਹ ਕਾਫੀ ਕਾਰਾਗਰੀ ਦਾ ਕੰਮ, ਟੋਟਲ ਸਾਰਾ ਤੁਹਾਡਾ ਆਪਣਾ ਕੰਮ ਹੈ ਜੀ? ਇਹ ਆਪਣਾ ਜੀ, ਆਪਣਾ ਸਾਰਾ। ਹਾਂ ਜੀ, ਆਪਣਾ। ਅਤੇ ਪੂਰੀ ਗੁਲਾਈ ਦੇ ਵਿੱਚ ਆ, ਉੱਪਰ ਛਤਰੀ ਲੱਗੀ ਆ, ਛਤਰੀ ਜਿਹੜੀ ਆ ਉਹਦੀ ਬਣਤਰ ਵੀ ਪੂਰੀ ਆਪਾਂ ਦੇਖਦੇ ਹਾਂ ਵੀ ਐਨ ਪੂਰੀ ਗੁਲਾਈ ਦੇ ਵਿੱਚ ਆ, ਅਤੇ ਪੂਰੀ ਜਿਹੜੀ ਛਤਰੀ ਬਣਾਉਣੀ ਉਹਦੇ ਵਾਸਤੇ ਕੀ ਕਿਹੜੀ ਕਾਰਾਗਰੀ ਵਰਤਦੇ ਹਾਂ? ਬੜੀ ਗੁਲਾਈ ਹੈਗੀ ਆ, ਕਿਵੇਂ ਬਣਾਉਂਦੇ ਆ? ਉਹ ਤਾਂ ਗੁਲਾਈ ਬਣਾ ਕੇ ਤਾਂ ਬਾਅਦ 'ਚ ਵੰਡ ਕੱਢ ਲਈ ਦੀ, ਜਿੰਨੇ ਖਾਨੇ ਬਣਾਉਣੇ ਉਸ ਹਿਸਾਬ ਨਾਲ। ਅੱਛਾ ਜੀ। ਵੰਡ ਕੱਢ ਕੇ ਤਾਂ ਛਤਰੀ ਬਣਾ ਦਈ ਦੀ ਹੈ। ਬੜੀ ਖੂਬਸੂਰਤ ਹੈਗੀ ਆ, ਅਤੇ ਪਹਿਲੀ ਆ, ਇਹਦੇ ਤੋਂ ਪਹਿਲਾਂ ਹੋਰ ਵੀ ਪੌੜੀਆਂ ਬਣਾਈਆਂ? ਚਾੜੀਆਂ ਅਸੀਂ ਹੋਰ ਵੀ ਬਹੁਤ। ਅੱਛਾ ਜੀ। ਇਹ 14-15 ਪੌੜੀ ਹੋਣੀ ਤਕਰੀਬਨ। ਤਜਰਬਾ ਹੋ ਗਿਆ ਬਹੁਤ ਹੁਣ ਤਾਂ। ਇਹ ਤਾਂ ਹੈ। ਹੋਰ ਇਹੋ ਜਿਹੀਆਂ ਕਿਹੜੀਆਂ ਕਿਹੜੀਆਂ ਨਵੀਆਂ ਚੀਜ਼ਾਂ ਤੁਸੀਂ ਬਣਾਈਆਂ ਹੈਗੀਆਂ? ਉਹ ਚੀਜ਼ਾਂ ਬਾਕੀ ਦੁਕਾਨ 'ਤੇ ਹੀ ਆ, ਫਿਰ ਇੱਥੇ ਤਾਂ ਹੁਣ ਚੀਜ਼ ਦਿਖਾਉਂਦੇ। ਸਾਰੀ ਜਾਣਕਾਰੀ ਲਈ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ ਇਹ ਜਿਹੜਾ ਆਪਾਂ ਦੇਖਦੇ ਹਾਂ ਕਿ ਵੈਲਡਿੰਗ ਦਾ ਕੰਮ ਹੈ, ਬੜੀ ਮਿਹਨਤ ਵਾਲਾ ਕੰਮ ਹੈਗਾ ਆ, ਅਤੇ ਨਵੇਂ ਜਿਹੜੇ ਨੌਜਵਾਨ ਪੀੜ੍ਹੀ ਆ ਚਾਹੇ ਇਹਨਾਂ ਨੂੰ ਰੁਝਾਨ ਲੋਕਾਂ ਦਾ ਬਹੁਤ ਘੱਟ ਹੈਗਾ ਆ, ਪਰ ਇਹ ਬਹੁਤ ਬਹੁਤ ਕਾਰਾਗਰੀ ਦਾ ਕੰਮ ਹੈ, ਅਤੇ ਵਿਦੇਸ਼ਾਂ ਵਿੱਚ ਵੀ ਇਹਦੀ ਬਹੁਤ ਜ਼ਿਆਦਾ ਮੰਗ ਹੈਗੀ ਹੈ ਜੀ। ਹਾਂਜੀ, ਹੈ ਨਾ? ਹਾਂਜੀ। ਅਤੇ ਤੁਹਾਡੇ ਇੱਥੇ ਜਿੱਦਾਂ ਹੁਣ ਆਪ ਲੋਕਲ ਕੰਮ ਕਾਰ ਕਰਦੇ ਆ, ਕੋਈ ਨੌਜਵਾਨ ਨਵੇਂ ਇਸ ਫੀਲਡ ਵਿੱਚ ਆ ਰਹੇ ਜਾਂ ਜਿਹੜੇ ਪੁਰਾਣੇ ਬੰਦੇ ਉਹੀ ਕੰਮ ਕਰਦੇ ਆ? ਹੁਣ ਨਵੇਂ ਤਾਂ ਘੱਟੇ ਮਤਲਬ ਵਿੱਚ ਆਉਂਦੇ ਇਸ ਕੰਮ ਤੋਂ, ਲੈਟ ਲੂਟ ਤੋਂ ਡਰਦੇ ਆ ਜ਼ਿਆਦਾ। ਹਾਂਜੀ। ਅਤੇ ਬਾਕੀ ਅਸੀਂ ਤਾਂ ਹੁਣ ਮੈਨੂੰ 87 ਤੋਂ ਲੱਗਾ ਇਸ ਕੰਮ ਦੇ ਵਿੱਚ ਪਿਆ। ਅੱਛਾ ਜੀ। 87 ਤੋਂ ਕਰਦਾ ਕੰਮ। ਅਤੇ ਤੁਹਾਡਾ ਪਿੰਡ ਵੈਸੇ ਕਿਹੜਾ ਆ? ਪਿੰਡ ਆ ਦੰਦੂਵਾਲ। ਦੰਦੂਵਾਲ ਹਾਂ, ਪਾਸਲੇ ਨਾਲ ਪਿੰਡ ਦੰਦੂਵਾਲ ਹੈ। ਰੋੜ ਕੇ ਦੁਕਾਨ ਆ, ਡਾਕਖਾਨੇ ਦੇ ਨਾਲ। ਸੋ ਇਹਨਾਂ ਦਾ ਵੈਸੇ ਪਿੰਡ ਦੰਦੂਵਾਲ ਪਾਸਲਾ ਆ, ਅਤੇ ਪਰ ਇਹਨਾਂ ਦੀ ਜਿਹੜੀ ਦੁਕਾਨ ਹੈਗੀ ਆ ਉਹ ਹੈਗੀ ਆ ਪਿੰਡ ਰੋੜਕਾ ਕਲਾਂ ਅਤੇ ਡਾਕਖਾਨੇ ਦੇ ਨੇੜੇ। ਆਪਣਾ ਫੋਨ ਨੰਬਰ ਜ਼ਰੂਰ ਦੱਸੋ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੰਮ ਕਾਰ ਕਰਾਉਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰ ਸਕਣ। ਫੋਨ ਨੰਬਰ ਹੈ 8268-4546-24। ਬਿਆਸੀ 6 48 56 924। ਇਹ ਇਹਨਾਂ ਦਾ ਨੰਬਰ ਹੈ, ਕਿਸੇ ਨੂੰ ਕੰਮ ਕਾਰ ਦੀ ਲੋੜ ਹੈਗੀ ਆ, ਹਰ ਤਰ੍ਹਾਂ ਦਾ ਜਿਹੜਾ ਕਾਰੀਗਰੀ ਇਹਨਾਂ ਕੋਲ ਹੈਗੀ ਆ, ਅਤੇ ਬਹੁਤ ਵਧੀਆ ਅਤੇ ਖੂਬਸੂਰਤ ਜਿਹੜੀ ਪੌੜੀ ਹੈ ਬਣਾਈ ਗਈ ਆ, ਅਤੇ ਇਹ ਇਕੱਲੇ ਇਕੱਲੇ ਜਿਹੜੇ ਅੰਗ ਹੈਗੇ ਆ ਜਾਂ ਜਿਹੜੇ ਪੌਦੇ ਆ ਕਿਵੇਂ ਜੁੜੇ ਆ, ਇਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਤੁਸੀਂ ਦੇਖ ਰਹੇ ਹਾਂ ਕਿ ਕਿਵੇਂ ਇਹ ਜਿਹੜੇ ਪੌੜੀ ਬਣਾਈ ਗਈ ਆ, ਲੋਹੇ ਦੀ ਜਿਹੜੀ ਪੌੜੀ ਬਣੀ ਹੈਗੀ ਆ, ਇਹਦੇ ਵੱਖ ਵੱਖ ਪੜਾਵਾਂ ਦੇ ਵਿੱਚ ਪਹਿਲਾਂ ਇਹਦੇ ਜਿਹੜੇ ਪੌਦੇ ਹੈਗੇ ਆ
ਉਹਦੀ ਬਣਤਰ ਤਿਆਰ ਕੀਤੀ ਜਾਂਦੀ ਆ। ਫਿਰ ਇਹ ਜਿਹੜੀ ਉੱਪਰੀ ਛਤਰੀ ਆ ਤੁਸੀਂ ਦੇਖਦੇ ਹਾਂ ਵੀ ਛਤਰੀ ਨੂੰ ਕਿਵੇਂ ਕਾਰਾਗਰੀ ਦੇ ਨਾਲ ਪੂਰੀ ਦੇਰ ਬਰੀਕੀ ਦੇ ਨਾਲ ਇਹਨੂੰ ਜਿਹੜਾ ਬਣਾਇਆ ਗਿਆ ਹੈਗਾ। ਸੋ ਬਹੁਤ ਹੀ ਖੂਬਸੂਰਤ ਔਰ ਬੜੀ ਕਾਰਗਰੀ ਦਾ ਜਿਹੜਾ ਨਮੂਨਾ ਇਹ ਜਿਹੜੀ ਪੌੜੀ ਹੈਗੀ ਆ। ਅਤੇ ਇਹਦੇ ਨਾਲ ਨਾਲ ਇਹਨੀ ਅੰਕਲ ਹੋਣਾ ਸਾਨੂੰ ਦੱਸਿਆ ਵੀ ਪੌੜੀਆਂ ਦੇ ਨਾਲ ਜਿਵੇਂ ਸਟੀਲ ਦੀਆਂ ਹੈਗੀਆਂ, ਸਟੀਲ ਦਾ ਜਿਹੜਾ ਹੈਗਾ ਕੰਮ ਉਹ ਵੀ ਨਾਲ ਕਰਦੇ ਹੈਗੇ ਵੱਖ ਵੱਖ ਤਰ੍ਹਾਂ ਦਾ। ਅਤੇ ਬਹੁਤ ਹੀ ਜਿਹੜੇ ਵਧੀਆ ਆਪਾਂ ਕਹਿ ਸਕਦੇ ਵੀ ਕਾਰੀਗਰੀ ਦਾ ਜਿਹੜਾ ਇਹ ਨਮੂਨਾ ਹੈਗੀ ਆ ਪੌੜੀ। ਅਤੇ ਇਹੋ ਜਿਹਾ ਜਿਹੜੇ ਹੋਰ ਨਵੇਂ ਕੰਮ ਹੈਗੇ ਚਾਹੇ ਲੱਕੜ ਦੇ ਹੋਣ, ਅਲਮੀਨੀਅਮ ਦੇ ਹੋਣ, ਜਿਹੜੀਆਂ ਚੀਜ਼ਾਂ ਆਪਾਂ ਕਹਿ ਸਕਦੇ ਵੀ ਵਧੀਆ ਲੱਗਦੀਆਂ ਦੇਖਣ ਨੂੰ ਵੀ ਕਾਰਾਗਰੀ ਤੌਰ 'ਤੇ ਵੀ ਅਤੇ ਕੰਮ ਦੇ ਤੌਰ 'ਤੇ ਵੀ, ਜ਼ਰੂਰ ਆਪਾਂ ਆਉਣ ਵਾਲੇ ਸਮੇਂ ਵਿੱਚ ਕੋਸ਼ਿਸ਼ ਕਰਾਂਗੇ ਕਿ ਵੱਖ ਵੱਖ ਤਰ੍ਹਾਂ ਦੇ ਕਾਰਾਗਰੀ ਦੇ ਨਮੂਨੇ ਚਾਹੇ ਕਿਸੇ ਵੀ ਖੇਤਰ ਦੇ ਹੋਣ ਲਗਾਤਾਰ ਅਸੀਂ ਤੁਹਾਡੇ 'ਤੇ ਰੂਬਰੂ ਕਰਦੇ ਰਹੀਏ ਤਾਂ ਕਿ ਇਹਨਾਂ ਤੋਂ ਪ੍ਰੇਰਨਾ ਲੈ ਕੇ ਸਾਡੀ ਜਿਹੜੀ ਨੌਜਵਾਨੀ ਹੈਗੀ ਆ, ਸਾਡੇ ਨੌਜਵਾਨ ਪੀੜ੍ਹੀ ਆ, ਉਹ ਜ਼ਰੂਰ ਇਹਨਾਂ ਕੰਮਾਂ ਕਾਰਾਂ ਨੂੰ ਆਪਣੇ ਜਿਹੜੇ ਕਿੱਤੇ ਆ ਉਹਨਾਂ ਨੂੰ ਅਪਣਾਉਣ, ਆਪਣਾ ਕੰਮ ਕਾਰ ਕਰਕੇ ਆਪਣੇ ਰੁਜ਼ਗਾਰ ਦੇ ਸਾਧਨ ਉਹ ਪੈਦਾ ਕਰਨ। ਸੋ ਇਹਨਾਂ ਸਾਰੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।